जी अस्सलाम वालेकुम, मैं आपका होस्ट यूनस राजपूत है और आप देख रहे हैं यूनस व्लॉग। तो आज एक नए व्लॉग के साथ हाजिर हुए हैं जी, इंटरटेन करने के लिए। आपको पहले भी बता चुका हूं कि इस चैनल पर आपको हर तरह के लोग मिलेंगे। तो ये जो टैलेंट है, ये 141 ईबी की सरजमीन से उभरता हुआ स्टार और उभरता हुआ ये टैलेंट है, ये जनाब गॉड गिफ्टेड टैलेंट है। तो आज हम इनसे मुलाकात करते हैं, ये आपको गिनती भी सुनाएंगे, ये आपको मौसीकी भी सुनाएंगे, ये आपको इस आज का जो मेगा इवेंट इन्होंने करवाया था 141 ईबी की सरजमीन पर, ये देखने आए थे मैच, उसके बाद इन्होंने बहुत सी जुबानें इन्हें उस जुबानों पर अबूर हासिल है। तो अभी इनसे पूछते हैं जी, अस्सलाम वालेकुम प्यारे भाई, क्या हाल चाल है, तबीयत कैसी है? नाम की? नहीं, नाम की तो अटा जय अजय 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 देवजन। किनिया फिल्मा बनाईया ने? दो। की नाम है फिल्मा दा? पप्पू अजय। ਕੀ ਉੱਤੇ ਮੂੰਹ ਕਰ, ਉੱਤੇ ਉਹ ਬੰਦੇ ਤੈਨੂੰ ਵੇਖਦੇ ਭੈਣ, ਉੱਤੇ ਮੂੰਹ ਕਰ, ਐਵੇਂ ਕਰ ਐਵੇਂ। ਕੀ ਨਾਮ ਹੈ ਜੀ ਫਿਲਮ ਦਾ? ਬੱਬੂ ਅਜੇ। ਤੇ ਬੱਬੂ ਖਾਂ ਅਜੇ ਉਹਦੇ ਵਿੱਚ ਹੀਰੋ ਕੌਣ ਸੀ? ਮੈਂ। ਅੱਛਾ ਤੂੰ ਸੀ ਹੀਰੋ? ਅੱਛਾ ਤੇ ਉਹ ਹੀਰੋ ਤੂੰ ਸੀ ਤੇ ਵਿਲਨ ਕੌਣ ਸੀ? ਮੈਂ। ਵਿਲਨ ਵੀ ਤੂੰ ਹੀ ਸੀ? ਹਾਂ ਵਿਲਨ ਵੀ। ਆਜਾ ਕੁੱਟਦਾ ਸੀ ਯਾਰ ਅਜੇ, ਮੈਂ ਦੇਖ। ਅੱਛਾ ਇਹ ਤੂੰ ਦੱਸ ਵੀ ਇਹ ਫਿਲਮ ਜਿਹੜੀ ਸੀ, ਇਹ ਤੂੰ ਤੇਰੇ ਜ਼ਿਹਨ 'ਚ ਕੀ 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 ਆਇਆ ਸੀ ਵੀ ਤੂੰ ਇਹ ਫਿਲਮ ਤਿਆਰ ਕਰ ਦਿੱਤੀ ਯਾਰ, ਐਡੀ ਵੱਡੀ ਫਿਲਮ ਤਿਆਰ ਕਰਤੀ ਯਾਰ? ਨਹੀਂ ਤੇ ਜਦੋਂ ਤੂੰ ਫਿਲਮ ਬਣਾਈ ਸੀ ਤੇ ਕੁੜੀਆਂ ਤੇਰੇ ਤੇ ਮਰੀਆਂ ਨਹੀਂ ਸੀ ਵੀ ਕੁੜੀਆਂ ਸ਼ਾਦੀ ਵਾਸਤੇ ਤੇਰੇ ਘਰੇ ਆ ਗਈਆਂ ਹੁਣ ਵੀ ਮੇਰੇ ਨਾਲ ਸ਼ਾਦੀ ਕਰ ਲੈ? ਹਾਂ ਸ਼ਾਦੀ ਪਾਓ। ਫਿਰ ਤੂੰ ਕਿੰਨੀਆਂ ਸ਼ਾਦੀਆਂ ਕਰਵਾਉਣੀਆਂ ਨੇ ਦੱਸ ਮੈਨੂੰ, ਉਹ ਕਿੰਨੀਆਂ ਕੁੜੀਆਂ ਤੇਰੇ ਘਰੇ ਆਈਆਂ ਸੀ ਦੱਸ? ਕੁੜੀਆਂ ਕਿੰਨੀਆਂ ਆਈਆਂ ਸੀ? ਇੱਕ ਆਈ ਸੀ? ਪਹਿਲਾਂ ਤੂੰ ਦੱਸਦਾ ਭਾਜੀ, 10 ਕੁੜੀਆਂ ਆਈਆਂ ਸੀ? ਨਹੀਂ ਨਹੀਂ, ਬਾਕੀ ਚਲੀ ਗਈ ਵੇਖ ਕੇ। ਬਾਕੀ ਕਿੱਥੇ ਗਈਆਂ? ਉੱਥੇ ਆਪੇ ਆ। ਨਹੀਂ ਤੇ ਤੂੰ ਜਿਹੜਾ ਗਾਣਾ ਸੁਣਾਉਂਦਾ ਸੀ ਤੇ ਕੁੜੀਆਂ ਤੇਰਾ ਗਾਣਾ ਸੁਣਨ ਆਉਂਦੀਆਂ ਸੀ, ਉਹ ਕਿਹੜਾ ਗਾਣਾ ਸੀ? ਨਾ ਸਭ ਗਾਣਾ ਸੁਣਾ। ਨਹੀਂ ਦਿੰਗੀ ਗਾਣਾ ਸੁਣਾ ਯਾਰ, ਨਹੀਂ ਦਿੰਗੀ ਗਾਣਾ ਸੁਣਾ, 10,000 ਰੁਪਈਆ ਨਾਮ ਮਿਲ ਜਾਣਾ ਤੈਨੂੰ। ਲਓ ਜੀ, ਇਹ ਤਾਂ ਤੁਸੀਂ ਸੁਣ ਲਿਆ ਹੁਣ ਗਾਣਾ, ਤੇ ਹੁਣ ਤੁਹਾਨੂੰ ਸੁਣਾਉਂਦੇ ਹਾਂ ਇਹਨਾਂ ਦੀ ਇੱਕ ਗਿਣਤੀ ਗਿਣ ਦੇਣੇ ਜੀ, ਪੁੱਠੀ ਗਿਣਤੀ ਗਿਣ ਦੇਣੇ ਜੀ। ਹਾਂਜੀ ਜੀ, ਨਾ ਗਿਣਤੀ ਸੁਣਾਓ ਜੀ। ਉੱਚੀ ਸਾਰੀ ਪਿਆ ਨਾ ਚਾਈ, ਗਿਣਤੀ ਸੁਣਾ ਗਿਣਤੀ, 1, 2, 3, 4, 5, 6, 7, 8, 9, 10, 11, 12, 13, 14, 15 ਐਵੇਂ ਸੁਣਾ। ਨੌ ਨੌ ਚਾਈ ਭਾਈ, ਕਿਆ ਬਾਤ ਹੈ ਜੀ। ਹਾਂ ਯਾਰ, ਇਹ ਗਿਣਤੀ ਕਿਹਦੇ ਕੋਲ ਸਿੱਖੀ ਸੀ? ਚਮਨ ਵਾਲਿਆਂ ਕੋ। ਚਮਨ ਵਾਲਿਆਂ ਕੋ ਸਿੱਖੀ ਸੀ? ਇਕਰਾਮ ਡੀਜੇ। ਇਹ ਕਿੱਥੋਂ ਤਾਲਕ ਰੱਖਦਾ? ਕਿੰਨੀਆਂ ਸ਼ਾਦੀਆਂ ਕਰਾਣੀਆਂ ਤੂੰ ਦੱਸ ਯਾਰ, ਕਦੀ ਤੂੰ 4 ਕਹਿੰਦਾ, ਕਦੀ 1 ਕਹਿੰਦਾ? ਕਿੰਨੇ ਦਿਨ ਰਹਿ ਗਏ ਸ਼ਾਦੀ ਚ? ਬਰਾਤ ਕਿੱਥੇ ਜਾਣੀ ਤੇਰੀ? ਸ਼ਾਦੀ ਆ। ਬਰਾਤ ਕਿੱਥੇ ਜਾਣੀ ਤੇਰੀ? ਉੱਚੀ ਜਾਣੇ ਦੱਸ ਯਾਰ। ਸ਼ਾਦੀ ਆ। ਉਹ ਕਿਹੜੀ ਜਗ੍ਹਾ ਤੇ ਬਰਾਤ ਜਾਣੀ ਏ? ਫੈਸਲਾਬਾਦ, ਲਾਹੌਰ, ਪਸ਼ਾਵਰ, ਕੋਇਟਾ, ਕਰਾਚੀ, ਕਿੱਥੇ ਜਾਣੀ? ਇੱਧਰ ਕਿੱਧਰ? ਚਾਚੀ ਇੱਧਰ ਫੈਕਟਰੀ ਜਾਣੀ? ਨਹੀਂ ਇੱਧਰ ਕਿੱਧਰ? ਇੱਧਰ ਲਾਹੌਰ ਏ, ਇੱਧਰ ਮੁਲਤਾਨ ਏ, ਕਿੱਧਰ ਨੂੰ ਜਾਣੀ? ਮੁਲਤਾਨ ਕਿਹੜੇ ਸ਼ਹਿਰ ਜਾਣੀ? ਚੰਗਾ ਮੰਗਾ ਸ਼ਹਿਰ ਯਾਰ। ਤੂੰ ਮੈਨੂੰ ਇਹ ਦੱਸ ਵੀ ਸ਼ਾਦੀ ਦੀ ਜਿਹੜੀ ਤੂੰ ਕਰਵਾਉਣੀ ਏ, ਕਿੰਨੇ ਬੱਚੇ ਤੂੰ ਖੁਆਇਸ਼ਮੰਦ ਵੀ ਤੇਰੇ ਕਿੰਨੇ ਬੱਚੇ ਹੋਣ? ਦੋ। ਉਹਨਾਂ ਨੂੰ ਦੋ ਬੱਚੇ ਹੋਣਗੇ। ਤੂੰ ਖਾਣੇ 'ਚ ਕੀ ਕੀ ਚੀਜ਼ ਬਣਾਉਣੀ ਆਉਂਦੀ? ਮੇਮੀ ਨਾਨੇ ਕੋਕੋਨੀ। ਕੀ? ਕੋਕੋਨਟ ਕੁਕੜੀ ਬਣਾਉਣੀ ਆਉਂਦੀ? ਮੂੰਹ ਤੇ ਕਰ, ਉਧਰ ਨੂੰ ਕਰ। 10,000 ਰੁਪਈਆ ਤੂੰ ਲੈਣਾ, ਮੈਂ ਨਹੀਂ ਲੈਣਾ। ਕਿੰਨੀਆਂ ਸਿਗਟਾਂ ਪੀਂਦਾ? ਡੱਬੀ। ਕਿਹੜੀ ਡੱਬੀ? ਦੇ ਕਿਹੜੀ? ਕੱਢ ਕੇ ਵਹਾ। ਨਹੀਂ ਆਈ। ਕੱਢ ਕੇ ਵਹਾ? ਨਹੀਂ ਆਈ। ਕਿਉਂ ਨਹੀਂ ਆ ਗਈ? ਕਿੱਧਰ ਗਈ? ਨਹੀਂ ਆਈ। ਮੈਂ ਪੀ ਦੀ। ਕਿੰਨੀਆਂ ਪੀਤੀਆਂ ਠੀਕ ਸਿਗਟਾਂ ਅੱਜ? ਡੱਬੀ। ਕਿਉਂ? ਪੀਤੀ ਕਿਉਂ ਸੀ? ਮੈਂ ਪੀ ਆਈ। ਤੈਨੂੰ ਪੁਲਿਸ ਫੜ ਕੇ ਲੈ ਜਾਏਗੀ, ਪੁਲਿਸ ਆਉਣ ਵਾਲੀ
ਜੇ ਤੇ ਤੈਨੂੰ ਪੁਲਿਸ ਫੜ ਕੇ ਲੈ ਜਾਓ ਤਾਂ ਫਿਰ ਕੀ ਕਰੇਗਾ? ਨਹੀਂ ਜੀ ਜੀ ਲੈ ਜਾਏਗੀ ਤੈਨੂੰ ਪੁਲਿਸ, ਪੁਲਿਸ ਚੱਕ ਕੇ ਲੈ ਜਾਏਗੀ ਤੈਨੂੰ, ਆਵਾਮ ਵੇਖਦੀ ਪਈ ਹੈ ਸਾਹਮਣੇ। ਨਹੀਂ ਜੀ ਜੀ ਨਾਲੇ ਵੇ ਡੋਲੇ ਖਾ, ਡੋਲੇ ਖਾ ਮੈਂ ਜੇ ਆ ਮੈਂ ਸੁਣਿਆ ਤੇਰੇ ਕੋ ਤੇਰੇ ਡੋਲੇ ਵੀ ਬਹੁਤ ਨੇ ਆਂ ਕਰਕੇ ਬੜੀ ਮੇਹਨਤ ਕੀਤੀ ਹੋਏਗੀ। ਕੋਹਲੀ ਦੇ ਵਿਚ ਕਰਦਾ ਰਿਹਾ ਕੁਛ? ਕੋਹਲੀ ਦੇ ਵਿਚ ਡਾਂਸ ਕਰਦਾ ਰਿਹਾ? ਨਹੀਂ ਤੇ ਤੂੰ ਮੈਨੂੰ ਇਹ ਦੱਸ ਵੀ ਆਹ ਕੱਪੜਿਆਂ ਚ ਮੋਹਰੇ ਕਾਹਤੋਂ ਹੋਏ ਨੇ ਤੇਰੇ? ਨਹੀਂ ਅੰਮਾ ਨਾਲ ਕਰਾਉਣਾ? ਕਿੰਨੇ ਸਾਲ ਦੀ ਹੋਵੇ ਅੰਮਾ? ਚਾਲੀ ਸਾਲ ਦੀ ਉਹ ਤੇਰੀ ਖੈਰ ਹੋਵੇ। ਚਾਲੀ ਸਾਲ ਦੀ ਅੰਮਾ ਜਿਹੜੀ ਹੁੰਦੀ ਨਾ ਉਹ ਏਡੀ ਜ਼ਿਆਦਾ ਖਾਸ ਨਹੀਂ ਹੁੰਦੀ। ਤਿਆਰ ਪੰਜਾਬੀਆਂ ਦੀ ਰੀਤ ਹੈ ਜੀ ਇਹ। ਹੁਣ ਅਸੀਂ ਉਰਦੂ ਬੋਲਦੇ ਪਏ ਸੀ ਤੇ ਭਾਈ ਸਾਡਾ ਪੰਜਾਬੀ 'ਚ ਇੰਟਰਵਿਊ ਦੇਣਾ ਚਾਹੁੰਦਾ ਸੀ ਤੇ ਸਾਨੂੰ ਮਜਬੂਰਨ ਪੰਜਾਬੀ ਬੋਲਣਾ ਪਈ ਤੇ ਇਹਦੇ ਕੋਲ ਪੁੱਛ ਰਿਹਾ ਜੀ ਇਹ ਜਨਾਬ ਇੱਕ ਖਾਸ ਜੋ ਹੈ ਉਹ ਇੱਕ ਇੱਕ ਕਹਿ ਲਓ ਵੀ ਲੀਂਬੂ ਪਾਣੀ ਬਣਾਉਂਦਾ ਹੈ, ਉਹਦੇ ਬਾਰੇ 'ਚ ਪੁੱਛ ਰਿਹਾ ਜੀ ਲੀਂਬੂ ਪਾਣੀ ਕਿਸ ਤਰ੍ਹਾਂ ਬਣਾਉਂਦਾ ਹੈ, ਲੀਂਬੂ ਪਾਣੀ ਕਿਸ ਤਰ੍ਹਾਂ ਬਣਾਉਂਦੇ ਹੋ ਤੁਸੀਂ? ਹੱਥ ਨਾਲ ਦੱਸੋ ਚੀਨੀ ਪਾ ਹੱਥ ਨਾਲ ਦੱਸ ਹੱਥ ਨਾਲ ਮੂਨੀ ਪਾ ਅੱਛਾ ਹਯਾ ਪੀ ਕਿਵੇਂ ਹਯਾ ਚੀਨੀ ਪਾ ਪਾਣੀ ਉਧਰ ਵੇਖ ਉੱਤੇ ਮੂੰਹ ਕਰ ਹਯਾ ਉਹ ਅੱਛਾ ਉਹਦੇ ਵਿੱਚ ਕੀ ਕੀ ਪੈਂਦਾ ਹੈ? ਮੂਨੂ ਕੀ ਚੀਨੀ ਚੋ ਮੂਨੂ ਅੱਛਾ ਅੱਛਾ ਘਿਓ ਵੀ ਪੈਂਦਾ ਹੈ? ਜਦੋਂ ਤੇਰੀ ਸ਼ਾਦੀ ਹੋਏਗੀ ਗੋਸ਼ਤ ਕਿਹੜਾ ਪਕਾਏਗਾ, ਬੱਕਰੇ ਦਾ ਕੱਟੇ ਦਾ ਕਿ ਮੁਰਗੇ ਦਾ? ਤੱਤਾ ਕਿਹੜਾ? ਤੱਤਾ ਕਿਹੜਾ ਪਕਾਏਗਾ? ਹੱਤਾ ਅੱਛਾ ਕਿਹੜਾ ਗੋਸ਼ਤ? ਹੱਤਾ ਨਹੀਂ ਵੀ ਇੰਨਾ ਹੱਥ ਕੀਤੀ ਹੈ ਨਾ ਇੰਨਾ ਕੁ ਗੋਸ਼ਤ ਬੁੜਾ ਆ ਜਾਏਗਾ ਪੂਰੀ ਬਰਾਤ ਨੂੰ? ਨਹੀਂ ਕੁੱਕ ਨਹੀਂ ਹੈ ਕੁੱਕ ਨਹੀਂ ਇਹ ਕੁੱਕ 10,000 ਰੁਪਇਆ ਤੈਨੂੰ ਨਾਮ ਮਿਲਣਾ। ਦੱਸ ਕਿੰਨੇ ਤੈਨੂੰ ਵਿਆਹ ਕਰਾਉਣੇ ਨੇ? ਦੱਸ ਚਾਰ। ਤੇਰੀ ਖੈਰ ਹੋਵੇ, ਚਾਰ ਵਿਆਹ ਕਰਾਉਣੇ ਆ ਜੀ। ਤੇ ਪਹਿਲਾ ਵਿਆਹ ਕਿੰਨੇ ਸਾਲ ਦੀ ਉਮਰ ਦੀ ਅੰਮਾ ਨਾਲ ਕਰਾਉਣਾ? ਅੰਮਾ ਕਿੰਨੇ ਸਾਲ ਦੀ ਹੋਵੇ? ਚਾਰ। 40 ਸਾਲ ਦੀ? ਤੇ ਦੂਜੀ ਜਿਹੜੀ ਹੋਵੇ ਉਹ ਕਿੰਨੇ ਸਾਲ ਦੀ ਹੋਵੇ? ਚਾਰ। ਨਹੀਂ ਨਹੀਂ ਦੂਜੀ ਜਿਹੜੀ ਹੋਵੇ ਇੱਕ ਤਾਂ 40 ਸਾਲਾਂ ਦੀ ਹੋਗੀ, ਦੂਜੀ ਵੀ 40 ਸਾਲਾਂ ਦੀ? ਨੌ। ਉਹ ਅੱਛਾ 9 ਸਾਲਾਂ ਦੀ ਅੰਮਾ ਹੋਵੇ ਤੇ ਜਿਹੜੀ ਤੀਜੀ ਉਹ ਕਿੰਨੇ ਸਾਲ ਦੀ ਹੋਵੇ? ਨੌ। ਉਹ ਵੀ 9 ਸਾਲ ਦੀ ਹੋਵੇ ਤੇ ਜਿਹੜੀ ਚੌਥੀ ਹੋਵੇ ਉਹ? ਸਿਗਰਟ ਕਿਹੜੀ ਪੀਣੀ ਅੱਛਾ ਤੂੰ ਮੈਨੂੰ ਇਹ ਦੱਸ ਵੀ ਇਹ ਚੈਨਲ ਦੇ ਵਿੱਚ ਤੇਰਾ ਨੰਬਰ ਦੇ ਦੇਵਾਂ ਤੇ ਜਿਹੜੀ ਅੰਮਾ 40 ਸਾਲ ਦੀ ਹੋਏਗੀ ਉਹਦੇ ਨਾਲ ਸ਼ਾਦੀ ਕਰ ਲੇਗਾ ਤੇ ਉਹਨੂੰ ਉਹਨੂੰ ਮੈਨੂੰ ਇਹ ਦੱਸ ਉਹਨੂੰ ਰੱਖੇਗਾ ਕਿੱਥੇ? ਕਿਆ ਬਾਤ ਹੈ ਜੀ, ਅੱਛਾ ਇੱਕ ਨੂੰ ਇੱਥੇ ਰੱਖੇਗਾ ਦੂਜੀ ਨੂੰ? ਕਿਆ ਬਾਤ ਹੈ ਜੀ, ਤੇ ਤੀਜੀ ਨੂੰ ਕਿੱਥੇ ਰੱਖੇਗਾ? ਅੱਛਾ ਜੀ, ਤੇ ਚੌਥੀ ਕਿੱਥੇ ਰੱਖੇਗਾ? ਕਿਆ ਬਾਤ ਹੈ ਜੀ। ਅੱਛਾ ਜੇ ਇਹ ਚਾਰ ਕੁੜੀਆਂ ਚਾਰਾਂ ਨਾਲ ਸ਼ਾਦੀ ਕਰੇਗਾ ਤੇ ਟਾਈਮ ਕਿਵੇਂ ਟਪਾਇਆ ਕਰੇਗਾ, ਉਹਨਾਂ ਨਾਲ ਕਿਵੇਂ ਮਿਲਿਆ ਕਰੇਗਾ, ਉਹਨਾਂ ਨਾਲ ਹੈ ਕੀ? ਨਹੀਂ ਤੂੰ ਮੈਨੂੰ ਇਹ ਦੱਸ ਵੀ ਜੇ ਚਾਰਾਂ ਨੇ ਤੈਨੂੰ ਤਲਾਕ ਦੇ ਦਿੱਤੀ ਤੇਰਾ ਸ਼ਾਬੋ ਨਹੀਂ ਤੇ ਇਹ ਖਰਚੇ ਕਿਵੇਂ ਖਰਚੇ ਕਿਵੇਂ ਚੱਕੇਗਾ? ਅਗਲੀਆਂ ਕਰੀਮਾਂ ਵੀ ਲਾਉਂਦੀਆਂ ਨੇ, ਫੇਸ ਫਰੈਸ਼ ਲਾਉਂਦੀਆਂ ਨੇ, ਕਿਵੇਂ ਖਰਚਾ ਪੂਰਾ ਕਰੇਗਾ? ਨੋ ਕੀ ਨੋ ਆ ਮੂੰਹ ਆ ਜੇ ਹੋ ਕੀ ਨੋ ਵੇ ਧੋਂਦੀਆਂ ਨੇ ਮੂੰਹ? ਲੋ ਜੀ ਤੇਰੀ ਸ਼ਾਦੀ ਹੋ ਚੁੱਕੀ, ਹੁਣ ਹਾਰ ਪੈ ਗਿਆ, ਹੁਣ ਤੂੰ ਮੈਨੂੰ ਇਸ ਤੋਂ ਬਾਅਦ ਦੱਸ ਵੀ ਕੀ ਕਰ ਰਿਹਾ? ਤੇਰੇ ਹਾਰ ਵੀ ਪੈ ਗਿਆ, ਤੇਰਾ ਸਿਹਰਾ ਵੀ ਬੰਨਿਆ ਗਿਆ, ਤੇ ਇਹ ਦੱਸ ਹੁਣ ਇਸ ਤੋਂ ਬਾਅਦ ਕਿੱਥੇ ਜਾਣਾ ਤੂੰ?
कब्रस्तान नहीं कब्रस्तान जाना फुफो आ जाए उठे फुफो को की करन जाना उठे आना नहीं फुफो को की करन जाना है जाना है तो फुफो ना ब्याह कराना है मुंह तो कर फुफो है तक नहीं फुफो ना ब्याह कराना है नाले के ना 40 साल दी अम्मा ना कराना है नहीं अम्मा लग नहीं 40 साल दी यानी आ तो हरका तो पाए ने 10 साल आ नहीं हो कितना ब्याह कराना है मेरे नहीं तो जड़ी फिल्म तैयार की थी सी तो ओ जे अगर अम्मा ने वेहली फिल्म तो फिर की बनेगा तेरा मारे दी हां यकीन ए की कह रहे समझ नहीं लगदी भी बंदे नु तोरी मारे दी फिर लितर मैं आ जकी की मारेगी नहीं ये लितर मारेगी तेरे हां किथे मारेगी इथे भाई है कितनी साल उम्र तेरी 9 9 साल तेरी उम्र है तो 40 साल दी अम्मा ਨਾਲ शादी करना चाहना है तो तेरा की हाल होएगा दस मेनू हां की बनेगा तेरा हार पाई खलोता बंदे ले तेन आई लव यू कवे तू अगो की कहेगा जनू आयो हाथ ना इशारा करके दस आ जा जी आ गई तो फिर की करेंगे बैल नंबर दे बैल नंबर दे बैल कटा दू बैल ए जनाब मोबाइल है जी आईफोन एक्समैक्स है जी हेलो जी ए मोबाइल है जी बस आईफोन एक्स मैक्स ये जनाब 40 साल की जी अम्मा वो गल करता है ए मोबाइल तुम देख सकते हो मेरा कैमरा मैन तुम्हें मोबाइल दिखा रहा है ए देखो जी ए मोबाइल है जी अच्छा ए इन कि सिमा पे दो सिमा पे गल कर गल कॉल मिला आपकी बेगम को कॉल मिला आपकी जानू नंबर मिला हेलो किराया 400 रुपए आपकी बेगम जो तू आई लव यू कवे कह लेगा कह जानू आयो अरे नहीं क्या जानू आई लव यू जानू हाय नहीं नहीं क्या जानू आई लव यू जानू ये अच्छू दुकान ते की होया सी केने चो दबी मोनो चो जबी चो मोनो चो ते तते चा केने चो मोनो ए तू सारी चीजा चोरी कर लिया सी नहीं न करती सी उन्होंने तेरी मेनू पता है सारा पिंड वाले ने दसया सी मेनू हां नमाज़ा किनिया पढ़ना है चार केड़ी केड़ी नौ कावा किधर नु है कावा अज्जे अज्जे कारोबार की करना है नहीं मैं नहीं कारोबार चोरी करना है नहीं अज्जे एक ही पुलिस पड़ नहीं हो जगे एक ही नहीं हो जगे पुलिस ही लग गया है हाँ इंस्पेक्टर हैं क्या एएसआई हाँ इंस्पेक्टर हैं हाँ अच्छा तेरी वर्दी कितने नहीं आई
ਵਰਦੀ ਨਹੀਂ ਹੈਗੀ ਨਹੀਂ ਬਣਾਇਆ ਤੇ ਕੱਛਾ ਪਾ ਕੇ ਜਾਣਾ ਕਿੰਨੇ ਬੰਦੇ ਫੜੇ ਕਿੰਨੇ ਬੰਦੇ ਫੜੇ ਆਈ ਤੀਕਰ ਚਾਰ ਤੇ ਫਾਂਸੀ ਕਿੰਨੇ ਨੂੰ ਦਿੱਤੀ ਨੌ ਨੌ ਮਾਰਿਆ ਵਾਹ ਜੀ ਵਾਹ ਕਿਆ ਬਾਤ ਹੈ ਫੋਨ ਆ ਗਿਆ ਫੋਨ ਆ ਗਿਆ ਜੀ ਫੋਨ ਆ ਗਿਆ ਫੋਨ ਆ ਗਿਆ ਫੋਨ ਆ ਗਿਆ ਗੱਡੀਆਂ ਨੂੰ ਬੁਲਾ ਕੇ ਮੈਂ ਹਾਰ ਪਾ ਕੇ ਬੈਠਾ ਹੈਲੋ ਅਬੀ ਆਏ ਅਬੀ ਹੈਲੋ ਕਿੱਥੇ ਆਇਆ ਜੀ ਆ ਜਾ ਮੈਂ ਪਪਾ ਸ਼ਾਦੀ ਨਹੀਂ ਆ ਜਾਵਾਂ ਗੱਡੀਆਂ ਨਾ ਆਇਆ ਫਿਰ ਕੀ ਬਣੇਗਾ ਯਾਰ ਇਹ ਤੂੰ ਹਾਰ ਪਾਈ ਬੈਠਾ ਜੇਬ ਚ ਨਿਕਲੀ ਗੱਡੀ ਗੱਡੀ ਕਦੋਂ ਆਣੀ ਹੈ ਯਾਰ ਅਸੀਂ ਤੇ ਬੈਠੇ ਹੋਏ ਆ ਯਾਰ ਅਸੀਂ ਵੀਡੀਓ ਅਸੀਂ ਜਾਣਾ ਘਰੇ ਵੀ ਯਾਰ ਗੱਡੀ ਕਦੋਂ ਆਣੀ ਹੈ ਚਾਰ ਚਾਰ ਵਜੇ ਹਾਂ ਸਾਨੂੰ ਐਵੇਂ ਪਾਇ ਲਾਇਆ ਹਾਰ ਪਾ ਕੇ ਬੈਠਾ ਹੋਇਆ ਆਰਾਮ ਨਾਲ ਤੂੰ ਉਹਨੂੰ ਗੱਡੀ ਵਾਲੇ ਕੋਲ ਸਹੀ ਤਰ੍ਹਾਂ ਪੁੱਛ ਵੀ ਕਿੰਨੇ ਵਜੇ ਆਉਣਾ ਉਹਨੇ ਚਾਰ ਇਹ ਕਿਉਂ ਲਾਈ ਜਾਂਦਾ ਹੁਣ ਹੈ ਕੀ ਹੋਇਆ ਖੁਰਕ ਹੁੰਦੀ ਨਹੀਂ ਅੱਗੇ ਰੱਖ ਲੈ ਇੱਥੇ ਗੱਡੀ ਵਾਲਾ ਛੇਤੀ ਆ ਜਾਗਾ ਨਾ ਜਦੋਂ ਗੱਡੀ ਵਾਲਾ ਉਦੋਂ ਪਾ ਲਵੀ ਯਾਰ ਸਿਗਰਟ ਦਾ ਫਨ ਯਾਰ ਪਾਲ ਫੋਨ ਆ ਗਿਆ ਫੋਨ ਆ ਗਿਆ ਤੇਰਾ ਜਲਦੀ ਜਾਗ ਹਾਰ ਪਾਲ ਹਾਰ ਲਿਆ ਯਾਰ ਹਾਰ ਲਿਆ ਗੱਡੀ ਆ ਗਈ ਬਸ ਫੋਨ ਕਰ ਪਹਿਲਾਂ ਫੋਨ ਕਰ ਉਹਨੂੰ ਬਸ ਫੋਨ ਕਰਕੇ ਪੁੱਛ ਬੰਦੇ ਬੈਠੇ ਨੇ ਇੰਤਜ਼ਾਰ ਬੂਹਾ ਖੁੱਲਾ ਤੂੰ ਕੁੱਤਾ ਨਾ ਯਾਰ ਕਰਾਮ ਇਹਨੇ ਨਹੀਂ ਬੋਲਣਾ ਨੇ ਬੋਲ ਯਸ ਕਰ ਹੈਲੋ ਕਸੀ ਬੈਠੇ ਭੈਣ ਜੀ ਸਾਨੂੰ ਅਵੇਗਾ ਕੀ ਲੱਗੀ ਖਲੀ ਕੱਟ ਤੇ ਯਾ ਸਰਬਾਲਾ ਕਿਹਨੂੰ ਬਣਾਉਣਾ ਗੱਡੀ ਆਉਣ ਵਾਲੀ ਗੱਡੀ ਆ ਜਾਣੀ ਛੇਤੀ ਕਰ ਯਾਰ ਗੱਡੀ ਆ ਜਾਣੀ ਲਾਉਣਾ ਕੰਜਰਾ ਤੇਰੇ ਤੋਂ ਵੱਡਾ ਇਹ ਕੀ ਮਤਲਬ ਮੈਂ ਲੈ ਕੇ ਭੱਜਾਂ ਨੀ ਸਰ ਜੀ ਕੁਕੜੀ ਇੱਕ ਹੀ ਪਕਾਵਣੀ ਬਸ ਆਇਆ ਵਾ ਉਹ ਮਰੀ ਹੋਈ ਕੁਕੜੀ ਪਕਾਵਣੀ ਕੇ ਜਿੰਦਾ ਆਇਆ ਇਹ ਮੇਰੇ ਨਾਲ ਗੱਲ ਕਰ ਰਹੇ ਉਧਰ ਕਰ ਰਹੇ ਲੋ ਜੀ ਸ਼ਾਦੀ ਵਾਲੀ ਗੱਡੀ ਆਉਣ ਵਾਲੀ ਹੈ ਇੰਤਜ਼ਾਰ ਕਰ ਰਿਹਾ ਸ਼ਾਦੀ ਵਾਲੀ ਗੱਡੀ ਦਾ ਆ ਜਾ ਵਾ ਇੱਥੇ ਉਹ ਥੋ ਨੱਚਣ ਵਾਲੀਆਂ ਆਈਆਂ ਨੇ ਹਾਂ ਕਿੱਥੋਂ ਲੈ ਆਈਆਂ ਨੇ ਉਹ ਥੋ ਕਿਵੇਂ ਨੱਚਦੇ ਨੇ
ਕਿਵੇਂ ਨੱਚਦੀ ਆ ਭਾਈ? ਗਾਣਾ ਲਾ ਕੇ ਡਾਂਸ ਵੀ ਬੜਾ ਪਿਆਰਾ ਕਰਦਾ ਜੀ। ਅੱਛਾ, ਹਾਂਜੀ ਡਾਂਸ ਵੀ ਕਰਦੇ ਹੋ? ਡਾਂਸ ਵੀ ਕਰਦੇ ਹੋ ਜੀ? ਹਾਰ ਪਾ ਕੇ ਐਵੇਂ ਡਾਂਸ ਕਰਨਾ ਹੈ? ਹਾਰ ਪਾ ਕੇ ਡਾਂਸ ਕਰਕੇ ਵਿਖਾਣਾ ਹੈ? ਕੋਈ ਮਸਲਾ ਨਹੀਂ, ਕੋਈ ਮਸਲਾ ਨਹੀਂ। ਗੱਡੀ ਆ ਜਾਣੀ, ਗੱਡੀ ਆ ਜਾਣੀ ਆਪਣੀ। ਖੜਾ ਖੜਾ ਆ, ਖੜਾ ਆ, ਖੜਾ ਆ, ਖੜਾ ਆ। ਪੈਸੇ ਦੇ ਗਾਹ ਲਾ। ਲੋ ਜੀ, ਸ਼ਾਦੀ ਹੋਣ ਦੀ ਖੁਸ਼ੀ 'ਚ ਗੱਡੀ ਆ ਰਹੀ ਹੈ ਅਤੇ ਮੁੰਡਾ ਡਾਂਸ ਕਰਨ ਲੱਗਿਆ, ਤੁਹਾਨੂੰ ਡਾਂਸ ਕਰਕੇ ਵਿਖਾਏਗਾ ਖੁਸ਼ੀ ਦੇ ਵਿੱਚ। ਚੱਲ ਵੀ ਚੱਲ ਚੱਲ ਜੋਰ ਜੋਰ ਨਾਲ ਲੱਕ ਲੱਕ ਲਾ ਕੇ ਲੱਕ ਹੈ ਦੂਜੀ ਲਾ ਪਹਿਲਾਂ ਮੈਥੇ ਬੰਦ ਜੀ ਡਾਂਸ ਕਰੋ ਜੀ, ਡਾਂਸ ਡਾਂਸ ਕਰਕੇ ਵਿਖਾ ਦਿਓ ਜੀ, ਇੱਕ ਵਾਰੀ ਹੋਰ ਕਰ ਦਿਓ ਜੀ, ਇੱਕ ਵਾਰੀ ਡਾਂਸ ਹੋਰ। ਲੋਰੇ ਕਿਆ ਬਾਤ ਹੈ ਜੀ, ਹੁਣ ਸ਼ਾਦੀ ਹੋ ਜਾਣੀ, ਗੱਡੀ ਆ ਜਾਣੀ। ਉਧਰ ਮੂੰਹ ਕਰੋ ਜੀ, ਮੂੰਹ ਕਰ ਲਓ ਉਧਰ। ਕਿੰਨੇ ਕਲਮੇ ਪੜੀ ਦੇ ਨੇ ਤੇ ਬੰਦੇ ਦਾ ਨਿਕਾਹ ਹੋ ਜਾਂਦਾ? ਚਾਦ ਮੁਬਾਰਕ ਦੇ, ਮੁਬਾਰਕਬਾਦ ਆਪਕੋ, ਬਹੁਤ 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 ਮੁਬਾਰਕ। ਐਸੀ ਵੀਡੀਓ ਬਣ ਰਹੀ। ਅੱਛਾ, ਤੂੰ ਮੈਨੂੰ ਇਹ ਦੱਸ ਵੀ ਕਲਮੇ ਤੈਨੂੰ ਪਤਾ ਨਹੀਂ ਹੈ ਕਿੰਨੇ ਪੜ੍ਹਨੇ ਨੇ ਤੇ ਤੂੰ ਨਿਕਾਹ ਕਰਨ ਨੂੰ ਫਿਰਨਾ? ਨੋ ਤੇਰਾ ਸ਼ਨਾਤੀ ਕਾਰਡ ਬਣਿਆ ਯੂਨਸ ਭਾਈ? ਨਹੀਂ। ਅਗਰ ਇਨਕੀ ਬੀਵੀ ਅੱਛੀ ਹੋਈ ਤਾਂ ਮੈਂ ਲੈ ਕੇ ਭਾਗ ਜਾਊਂਗਾ। ਲਓ ਜੀ, ਕਿਆ ਕਰਨਾ? ਮੈਂ ਲੈ ਕੇ ਭਾਗ ਜਾਊਂਗਾ ਅਗਰ ਅੱਛੀ ਹੋਈ ਤਾਂ। ਲਓ ਜੀ, ਉਹ ਸਰਬਾਲਾ ਭਾਈ ਕਹਿ ਰਹੇ ਨੇ ਅਗਰ ਤੁਹਾਡੀ ਬੇਗਮ ਅੱਛੀ ਹੋਈ ਤਾਂ ਮੈਂ ਲੈ ਕੇ ਭੱਜ ਜਾਣਾ। ਨਹੀਂ ਆਉਂਦਾ ਨਹੀਂ ਆਉਂਦਾ। ਤੂੰ ਮੈਨੂੰ ਇਹ ਦੱਸ ਵੀ ਕਲਮੇ ਕਿੰਨੇ ਪੜ੍ਹਨੇ ਹੁੰਦੇ ਨੇ? ਚਾਰ। ਕਦੇ ਨੌ ਤੇ ਕਦੇ ਚਾਰ, ਇੱਕ ਵਾਰੀ ਸਹੀ ਤਰ੍ਹਾਂ ਦੱਸ। ਛੇ। ਛੇ ਸੁਣੋ, ਸ਼ਨਾਤੀ ਕਾਰਡ ਬਣਿਆ ਤੇਰਾ? ਨਹੀਂ। ਕਿਉਂ ਨਹੀਂ ਬਣਿਆ? ਤੂੰ ਸ਼ਨਾਤੀ ਕਾਰਡ ਤੋਂ ਬਗੈਰ ਨਿਕਾਹ ਨਿਕਾਹ ਨਹੀਂ ਹੁੰਦਾ, ਪਰ ਲਾ ਇਹਨੂੰ ਪਰ। ਜੀ ਇਹ ਬੰਦੇ ਨੂੰ ਸਟੇਜ ਤੱਕ ਲੈ ਆਂਦਾ, ਠੀਕ ਹੈ ਜੀ, ਗੱਡੀ ਨਹੀਂ ਆਈ, ਇੰਤਜ਼ਾਰ ਕਰ ਕਰਕੇ ਸਟੇਜ ਤੇ ਆ ਕੇ ਬਹਿ ਗਿਆ ਤੇ ਆ ਫੋਨ ਫਿਰ ਕਰਨ ਲੱਗ ਗਿਆ ਜੀ। ਫੋਨ ਕਰੋ ਜੀ। ਸਰਬਾਲਾ ਕਿੱਥੇ ਗਿਆ? ਕਿੱਥੇ ਗਿਆ? ਸਰਬਾਲਾ ਵੀ ਗਿਆ? ਹੈਲੋ, ਅੱਛੇ ਆ ਜਾ ਮੈਂ। ਅੱਛੇ ਆ ਜਾ। ਸ਼ਾਦੀ ਦਾ ਗੱਡੀ ਤੇਰੀ ਹਲੇ ਆਈ ਨੀ, ਤੇ ਗਿਫਟ ਪਹਿਲਾਂ ਹੀ ਲੈਣ ਲੱਗ ਗਏ। ਤੇਰੀ ਗੱਡੀ ਨੀ ਆਣੀ, ਅਸੀਂ ਜਾਈਏ। ਚਲੋ ਠੀਕ ਹੈ ਫਿਰ, ਕੱਪ ਦੇ ਦੇ ਵਾਪਸ ਸਾਡਾ। ਸ਼ਾਦੀ ਤੇਰੀ ਹੋਈ ਨੀ, ਹਾਰ ਤੇਰੇ ਤੇਰੇ ਲਵਾ ਦਈ ਅਸੀਂ, ਠੀਕ ਹੈ। ਇਹ ਗੱਡੀ ਤੇਰੀ ਆਈ ਨੀ, ਠੀਕ ਹੈ। ਇਹ ਨਾਜ਼ਰੀਨ ਜਿਹੜੀ ਐਵੇਂ ਵੇਖਦੇ ਰਹਿਣ ਤੈਨੂੰ, ਤੂੰ ਕਲਮੇ ਕਿੰਨੇ ਆਉਂਦੇ ਨੇ? ਗੱਡੀ ਆਏ ਜਾਂ ਨਾ ਆਏ ਤੇ ਪਤਾ ਨੀ ਕਦੋਂ ਗੱਡੀ ਆਵੇ। ਸਾਰਾ ਇਹ ਸਾਨੂੰ ਲਾਰਿਆਂ 'ਚ ਲਾਈ ਰੱਖਿਆ, 600-700 ਵਾਰੀ ਫੋਨ ਕਰ ਲਿਆ ਜੀ, ਇੱਧਰੋਂ ਗੱਡੀ ਆ ਗਈ, ਉੱਧਰੋਂ ਗੱਡੀ ਆ ਗਈ, ਇਹਦੀ ਗੱਡੀ ਨਹੀਂ ਅੱਜ ਜਾਣੀ ਤੇ ਸਾਨੂੰ ਹੀ ਜਾਣਾ ਪਏਗਾ। ਤੇ ਆਪਣੇ ਦੋਸਤ ਯੂਨਸ ਰਾਜਪੂਤ ਨੂੰ ਇਜਾਜ਼ਤ ਦਿਓ, ਅਗਲੀ ਵੀਡੀਓ ਅਗਲੇ ਵਲੋਗ ਨਾਲ ਹਾਜ਼ਰ ਹੋਵਾਂਗੇ। ਅੱਲਾ ਹਾਫਿਜ਼। ਲਓ ਜੀ, ਕੀ ਪੈਗਾਮ ਦੇਣਾ ਚਾਹੁੰਦੇ ਹੋ ਆਵਾਮ ਨੂੰ? ਨਹੀਂ ਜੀ, ਉਹਨਾਂ ਨੂੰ ਕਹੋ ਜੀ ਮੈਂ ਤੇ ਥੱਕ ਗਿਆ ਗੱਡੀਆਂ ਦਾ ਇੰਤਜ਼ਾਰ ਕਰ ਕਰ। ਕਲਮੇ ਕਿੰਨੇ ਪੜ੍ਹਨੇ ਨੇ ਫਿਰ ਦੱਸ ਦੇ ਇੱਕ ਵਾਰੀ ਹੋਰ? ਚਾਰ। ਚਾਰ ਕਲਮੇ ਪੜ੍ਹ ਕੇ ਜੀ ਇਹਨਾਂ ਨੇ ਨਿਕਾਹ ਕਰਨਾ ਤੇ ਇਹਨਾਂ ਨੇ ਸਾਰੀ ਉਮਰ ਐਵੇਂ ਬੈਠੇ ਰਹਿਣਾ ਜੀ ਉਹਦਾ।